सब्सक्राइब करो चढ़दिखला टाइम टीवी नू ते लेटेस्ट अपडेट पाउन ले प्रेस करो बेल आइकन।
ਸੋ ਐਸਾ ਹਰ ਨਾਮ ਜਪੀਏ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੂ ਗਵਾਏ। ਸੋ ਗੁਰਮੁਖ ਨਾਮ ਜਪਿਆ ਵਡ ਭਾਗੀ, ਜਿਹਦੇ ਤੋਂ ਤੁਸੀਂ ਜ਼ਿਆਦਾ ਤੰਗ ਰਹਿੰਦੇ ਹੋ, ਮੈਂ ਵੀ ਤੁਸੀਂ ਵੀ। ਭਗਤ ਨਾਮਦੇਵ ਨੂੰ ਨਹੀਂ ਛੱਡਿਆ, ਕਬੀਰ ਜੀ ਨੂੰ ਵੀ। ਪਿਤਾ ਜੀ ਕਹਿੰਦੇ, ਸੋ ਗੁਰਮੁਖ ਨਾਮ ਜਪਿਆ ਵਡ ਭਾਗੀ, ਤਿੰਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਸਭ ਤੋਂ ਜ਼ਿਆਦਾ ਬੰਦੇ ਤੰਗ ਕਰਦੇ ਨਿੰਦਿਆ ਜੀ। ਪਿਤਾ ਜੀ ਕਹਿੰਦੇ, ਸੋ ਗੁਰਮੁਖ ਨਾਮ ਜਪਿਆ ਵਡ ਭਾਗੀ, ਤਿੰਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਨਾਨਕ ਨਾਮ ਅਰਾਧ ਸਭ ਨਾਂ ਤੇ ਵੱਡਾ, ਸਭ ਨਾਵੇਂ ਅੱਗੇ ਆਣ ਨਿਵਾਏ। ਰਾਤੀਏ ਗੋਵਿੰਦ ਰਤੀਏ ਹੋਵੇ ਅਨੰਦ ਘਣਾ, ਗੋਵਿੰਦ ਕਰਦਾ ਲੱਗੇ ਰਹੀਏ ਤੇ ਮੇਨ ਸਬਜੈਕਟ ਨਾ ਰਹਿ ਜੇ। ਛੋਟੀ ਉਮਰੇ ਭੁੱਗੀਆਂ ਰੂਹਾਂ, ਅੱਜ ਸਤਵੰਜਵਾਂ ਭਾਗ ਹੈ। ਆਓ ਜਿਹੜੇ ਸ਼ਬਦ ਨੂੰ ਆਧਾਰ ਬਣਾਇਆ ਪਹਿਲੇ ਉਹਦੀ ਹਾਜ਼ਰੀ ਲਾ ਲਈਏ। ਐਂ ਹੀ ਸੰਗਤ ਕੋਈ ਸਮਾਂ ਟਿਕਾਓ ਬਣਾਈ ਰੱਖਿਓ ਜੀ। ਰਾਮ ਜਪੋ ਰਾਮ ਜਪੋ
ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਿਆਰ ਵਿੱਚ ਭਿੱਜ ਕੇ ਆਖੋ ਸਤਨਾਮ। ਇਹ ਸਬਜੈਕਟ ਚੱਲ ਰਿਹਾ ਛੋਟੀ ਉਮਰੇ ਬੁਗੀਆਂ ਰੂਹਾਂ। ਭਾਗ 57 ਕਈ ਸੰਗਤ ਪਿਛਲੇ ਵੀਰਵਾਰ ਨਹੀਂ ਆਈ, ਅੱਧਾ ਕੁ ਮਿੰਟ ਪਿੱਛੋਂ ਚੱਲਣਾ ਪੈਣਾ। ਪਿਛਲੇ ਵੀਰਵਾਰ ਜਿਹੜੇ ਨਹੀਂ ਕੋਈ ਨਵੇਂ ਹੁਸ਼ਿਆਰਪੁਰ ਦਾ ਭਾਈ ਦੇਵਾ ਸਿੰਘ, ਉਹਦੀ ਪਤਨੀ ਬੱਚੀ ਕੁਲਵੰਤ ਕੌਰ, ਪਹਿਲੀ ਵਾਰੀ ਵੀ ਆਨੰਦਪੁਰ ਸਾਹਿਬ ਗਏ ਤੇ ਇਹੋ ਮੰਗਿਆ, ਦੂਜੀ ਵਾਰੀ ਵੀ ਗਏ ਤੇ ਇਹੋ ਮੰਗਿਆ। ਦਸ ਸਾਲ ਦੀ ਬੱਚੀ ਦੇ ਵਾਸਤੇ ਇਸ ਧੀ ਵਿੱਚੋਂ ਸਿੱਖ ਦੀ ਧੀ ਵਰਗਾ ਜੀਵਨ ਵੇਖਣਾ ਚਾਹੁੰਦੀ ਹਾਂ, ਗੱਜ ਕੇ ਆਖੋ ਸਭ। ਦੂਜੀ ਵਾਰੀ ਫਿਰ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ, ਬੱਚੀ ਨੂੰ ਕੋਲ ਬੁਲਾਇਆ, ਗਿਆਨ ਵੀ ਦਿੱਤਾ ਤੇ ਗਿਆਨ ਨੂੰ ਕਮਾਉਣ ਦੀ ਦਾਤ ਵੀ ਦੇ ਦਿੱਤੀ। 10 ਸਾਲ ਦੀ ਬੱਚੀ ਕੁਲਵੰਤ ਕੌਰ ਨੂੰ ਕੋਲ ਬੁਲਾ ਕੇ ਗੁਰੂ ਗੋਬਿੰਦ ਸਿੰਘ ਕਹਿੰਦੇ, ਬੇਟਾ ਤੇਰੀ ਮਾਂ ਪਹਿਲੇ ਵੀ ਆਈ, ਇਹੋ ਮੰਗਿਆ, ਹੁਣ ਆਈ ਫਿਰ, ਮੇਰੀ ਧੀ ਚੋਂ ਸਿੱਖ ਦੀ ਧੀ ਦੇ ਜੀਵਨ ਦੇ ਦਰਸ਼ਨ। ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਬੱਚੀਏ ਕੋਈ ਵੀ ਕੰਮ, ਕੋਈ ਵੀ ਫੁਰਨਾ, ਕੋਈ ਵੀ ਸੋਚ, ਕੋਈ ਵੀ ਕਦਮ ਪੁੱਟਣ ਤੋਂ ਪਹਿਲੇ ਚੈੱਕ ਕਰਨਾ ਗੁਰੂ ਆਸ਼ੇ ਤੋਂ ਉਲਟ ਨਾ ਹੋਵੇ, ਇਹ ਚੀਜ਼ਾਂ ਚੋਂ ਲਿਆ ਕਰੋ। ਕਿਸੇ ਨੂੰ ਗੁੱਸੇ 'ਚ ਫੋਨ ਕਰਨ ਲੱਗੇ ਹੋ, ਗੁੱਸੇ 'ਚ ਮੈਸੇਜ ਭੇਜਣ ਲੱਗੇ ਹੋ, 10 ਵਾਰੀ ਸੋਚ ਲਓ ਗੁਰੂ ਆਸ਼ੇ ਤੋਂ ਉਲਟ ਤੇ ਨਹੀਂ, ਆਖੋ ਸਾਥ। ਇਹ ਪਿਓ ਲੱਭੇਗਾ ਗੁਰੂ ਗੋਬਿੰਦ ਸਿੰਘ, ਗਿਆਨ ਵੀ ਦਿੱਤਾ, ਬੱਚੀਏ ਕੋਈ ਵੀ ਕੰਮ, ਕੋਈ ਵੀ ਫੁਰਨਾ, ਕੋਈ ਵੀ ਸੋਚ, ਕੋਈ ਵੀ ਕਦਮ ਗੁਰੂ ਆਸ਼ੇ ਤੋਂ ਉਲਟ ਨਾ ਹੋਵੇ ਤੇ ਸਿਰ ਤੇ ਹੱਥ ਵੀ ਰੱਖ, ਦਾਤ ਵੀ ਦੇ ਦਿੱਤੀ। ਰੰਗ ਲਾ ਦਿੱਤਾ ਕਲਗੀਆਂ ਵਾਲੇ, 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 ਰੰਗ ਲਾ ਦਿੱਤਾ ਕਲਗੀਆਂ ਵਾਲੇ। ਪਿਓ ਲੱਭੇਗਾ ਗੁਰੂ ਗੋਬਿੰਦ ਸਿੰਘ, ਗਿਆਨ ਵੀ ਦਿੱਤਾ, ਬੱਚੀਏ ਕੋਈ ਵੀ ਕੰਮ, ਕੋਈ ਵੀ ਫੁਰਨਾ, ਕੋਈ ਵੀ ਸੋਚ, ਕੋਈ ਵੀ ਕਦਮ ਗੁਰੂ ਆਸ਼ੇ ਤੋਂ ਉਲਟ ਨਾ ਹੋਵੇ ਤੇ ਸਿਰ ਤੇ ਹੱਥ ਵੀ ਰੱਖ, ਦਾਤ ਵੀ ਦੇ ਦਿੱਤੀ।
ਰੰਗ ਲਾ ਦਿੱਤਾ ਕਲਗੀਆਂ ਵਾਲੇ, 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 ਕਲਗੀਆਂ ਵਾਲੇ ਖਵਾਜਾਂ ਵਾਲੇ, ਕੋਈ ਗੱਲ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ। ਲਾਲ ਰੰਗ ਤਿਸ ਕੋ ਲੱਗਾ ਜਿਸਕੇ ਵੱਡ ਭਾਗਾ, ਲਾਲ ਦਾ ਅਰਥ ਨਾਮ, ਜਿਹਦੇ ਤੂੰ ਨਜ਼ਰ ਕਰੇ। ਮੈਂ ਲੱਗਦੇ ਨਾ ਹੋਈ ਮੈਂ ਲਾਗੇ ਦਾਗਾ, ਲਾਲ ਰੰਗ ਤੇ ਸੁਖੋ ਲਗਾ ਜਿਸ ਕੇ ਵੱਡ ਪਗਾ। ਪੰਕਤੀ ਸੁਣੇ ਕੋਈ ਉੱਠੇ ਤਾਂ ਗੁਰ ਤੁਠੇ ਹਰ ਰੰਗ ਚਾੜਿਆ, ਗੁਰ ਤੁਠੇ ਹਰ ਰੰਗ ਚਾੜਿਆ, ਪੰਜ ਸੌ ਪੰਜਾਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਮਹਾਂਪੁਰਸ਼ਾਂ ਅਤੇ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ ਅਤੇ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਚੈਰੀਟੇਬਲ ਵੱਲੋਂ 7ਵੀਂ ਲਹਿਰ 550 ਸਾਲ ਗੁਰੂ ਨਾਨਕ ਜੀ ਦੀ ਬਾਣੀ ਨਾਲ ਦੇ ਸੰਬੰਧ ਵਿੱਚ ਮਿਤੀ 10 ਅਗਸਤ 2019 ਨੂੰ ਹੋਏ 6ਵੇਂ ਜਪ ਤਪ ਅਰਦਾਸ ਸਮਾਗਮ ਵਿੱਚ ਬੇਅੰਤ ਸੰਗਤਾਂ ਨੇ ਬੇਅੰਤ ਗੁਰਬਾਣੀ ਪਾਠ ਅਤੇ ਸਿਮਰਨ ਜਾਪ ਦੀਆਂ ਹਾਜ਼ਰੀਆਂ ਲਗਾਈਆਂ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਸ਼ੁਕਰਾਨਾ। ਇਸੇ ਲਹਿਰ ਦੇ ਸੰਬੰਧ ਵਿੱਚ 7ਵਾਂ ਜਪ ਤਪ ਅਰਦਾਸ ਸਮਾਗਮ ਮਿਤੀ 14 ਦਸੰਬਰ 2019 ਦਿਨ ਸ਼ਨੀਵਾਰ ਨੂੰ ਬੀਬੀ ਕੌਲਾਂ ਜੀ ਭਲਾਈ ਕੇਂਦਰ ਤਰਨ ਤਾਰਨ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰੱਖਿਆ ਗਿਆ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਨੇ ਵੱਧ ਤੋਂ ਵੱਧ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਸ੍ਰੀ ਜਪਜੀ ਸਾਹਿਬ ਜੀ ਅਤੇ ਗੁਰੂ ਮੰਤਰ ਜਾਪ ਵਾਹਿਗੁਰੂ ਵਾਹਿਗੁਰੂ ਦੀਆਂ ਹਾਜ਼ਰੀਆਂ ਲਗਵਾਉਣੀਆਂ ਹਨ ਜੀ। ਅਤੇ ਹੋਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਆਪ ਜੀ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜੀ। ਨਾਨਕ ਜੀ ਦੀ ਬਾਣੀ ਨਾਲ।